बच्चियां नू मापे चंगे कपड़े पिला के दे देन, घरां दे विच मन पौंदा आर खुराक खाण लई दे देन, चंगे विद्यक अदारियां च पढ़न लई भेज देन, दैट्स नॉट इनफ। नो, अकॉर्डिंग टू जैसे गुरमत सिस्टम ने गुरमत तो उस निज़ाम दे विच जाने आ, ते अज दी दुनिया च वी असीं आ जाइए, बच्चे ने की सुनना है ते की नहीं सुनना, इहदे वास्ते उहदी लिसनिंग एबिलिटी ये मापिया ने जिहड़ी है प्राप्त उहदी तैयार करनी है। बच्चे ने की खाना है ते की नहीं खाना, इहदे बारे उहदे मन नूं ते उहदे तन नूं तैयार करना, ये मापिया की ड्यूटी है। जिथे सानू आप नूं नहीं पता घी रस गीतां दा रस की हुंदा है, किहड़े गीत सुनने चाहिए ने किहड़े नहीं सुनने चाहिए, बच्चों को की असीं सिखावांगे। फिर मैं बेनती करांगा, अखां बंद करके मुसीबतां नहीं भजदियां कदी भी। साढ़े घर एक तबका है जिहड़ा कहिंदा जी सवेर तो शाम तिकर घर विच सवाए बाणी तो कुछ ना चलाओ, बस फिर कल्याण हो जाएगा। माफ़ी मंगांगा मैं, घरां च बच्चे सारे बागी हो गए, जिहड़े रह गए हिपोक्रेट हो गए। कितने कोई हरियो बूट रहे हो रही कितने है कोई इस किस्म के नाल, नहीं तो कितने उम्र के तवाजन के नाल बंदे दे इंट्रस्ट बदलते हैं। मैं अपनी बात करता, मैं यूनिवर्सिटी भंगड़ा पाँदा रहा, आई वॉज देयर इनवॉल्व, आई वॉज एक्चुअली स्टेज सैकटरी इन यूनिवर्सिटी। मैं ऑडिटोरीयम के उत्ते जिहड़ा हैगा उत्ते जाके स्टेज सैकटरी रहा, बट जीवन के उन्होंने रंगा ही चो निकले, पर नाल दी नाल लिटरेचर के विद्यार्थी सीगे, लिटरेचर वाले पास्यों हौली हौली करद्या गुरबाणी वाले पास्य आ, जीवन की पूरी तस्वीर बदल गई। पता लगा इस तो वधिया चीज़ की पढ़ांगे, बेस्ट आ इहो जे जिहड़ा हैगा वक्त दे महान गुरमुखां दी संगत मिली, जिन्हां कहा कुछ करना ही जिन्हां अपने जीवन का यापन करन वास्ते, हाँ गुरबाणी दा क्यों नहीं प्रचार करदे, इस तो वधिया की चीज़ होएगी। ट्राई टू स्प्रैड गुरु नानक्स मैसेज ऑल ओवर द वर्ल्ड, ये अपने कैरियरस लो। सो एक प्रेरणा आ कित भी मिल सकती है इस रूप के, पर बाकी ये बात कही जाए कि जड़ा है सब तो असी भज के भांजवादी हो के योजा नहीं होएगा। फिर योजे तो सिद्ध लोग सके जोगी लोग सके, वह समाज तो बिल्कुल लांभे चले गए। गुरु साहब ने फोक के किन्ने रंग लिखे, घोड़िया सिरनावा पाया बाणी का, अलाणिया सिरनावा पाया बाणी का, सद सिरनावा पाया बाणी, सारे फोक ने बारह दिन रहन गीत जड़े लिखे ने सारे। सानू प्रेरिया इस रूप के असी समाज सोसाइटी इस किस्म के हाल हालात बनाईए जिदे सदका लोगों के जीवन में गुरमत मल्टीपल लैवल से जी कई रंगों में उस रूप रंगदार हो सके। ये प्रति साहब का जोड़ा बचन सगा भी एक ना नाद ना बेद ना गी रस रस कस ना जानंत, एक ना सिद्ध ना बुद्ध ना अकलसर अखर का प्यो ना लहंत, नानक ते नर असल खर जे बिन गुण गर्भ करंत। जे कुछ भी नहीं पल्ले तो फिर निरा गुबार हंकार कादा करांगे। साहब कहिंदे फिर एक खर बिरती है, मौलिक गा बात यह है ओ नाद धुन गीत जिहड़े जीवन नूं बर्बाद करदे ने नहीं सुनने, उन्होंने महाराज ने एम्फसाइज किया है। तो मैं फिर बेनती करांगा चीज़ों की रिप्लेसमेंट होंगी है, बच्चे नू माड़ी संगत तो हटाना चंगे पासे लाओगे। गुरबाणी एकदम सानू नहीं अपील करती, वड्डियां नू जिहड़े अजे बचपने च गुजर रहे ने उन्होंने बाणी की अपील करेगी। तुसी बच्चे का टी वी बंद करके उन्हें गुटका फड़ाओ भी तू जपजी साहब पढ़ की सोचते हो पढ़ेगा वो नोगे। यू हैव टू चूज सम काइंड ऑफ स्ट्रैटेजी। गुरबाणी की समझ तो सानू नहीं हैगी, उमरा नंगी जिन्हों। सो इस करके वो अप्रोच अडोप्ट करिए जी प्रैक्टिकल है, जी बाबा जी ने की, जी बाबा जी ने सानू दसी उस रूप के। सो साहिब ने इस पक्षों सानू बड़ी बड़ी वड्डी अवेयरनैस की है। अगे बचना सेवत सेव सेव साध सेवों सदा करो किरताए, किरताए सुभाव नालम, जिन्हों असी किरत कर्म के विछुड़े सुभाविक तौर पर जी चीज़ आ जाती। सेवत सेव सेव साध सेवों करां थावां दे विच चंगे लोकां दा आमद होए साडे आले दुआले समाज परिवारां दे विच बड़ा जरूरी हुंदा हैगा, नहीं तो जिन्हां लोकां दे प्रति साडी जिहड़ी है बहुत ज़्यादा असी अट्रैक्टिव होकर जाने आ, अट्रैक्शन हुंदी है, उन्हां वर्गे फिर होण दी फिर बंदे दी बिरति बनदी है इस तरीके दे नाल। जिहड़े सो कॉल्ड गवैये ते सब जिहड़ा हैगा जिन्हों अदाकार किया जाता है मस्करे वगैरह सारे,
ਹੁਣ ਇਹਨਾਂ ਦੀ ਕਸ਼ਿਸ਼ ਕਿੰਨੀ ਹੈ। ਲੋਕ ਪਾਗਲਾਂ ਦੀ ਤਰ੍ਹਾਂ ਪਿੱਛੇ ਭੱਜਦੇ, ਉਹਨਾਂ ਦੇ ਕੋਲੋਂ ਆਟੋਗ੍ਰਾਫ ਲੈਂਦੇ, ਸਾਰਾ ਕੁਝ ਇਸ ਰੂਪ ਦੇ ਵਿੱਚ। ਅਤੇ ਇਹ ਸੋਸਾਇਟੀ ਦੇ ਜਦੋਂ ਇਹੋ ਜਿਹੀ ਆ ਚੀਜ਼ਾਂ ਸੈੱਟ ਹੋ ਜਾਣਗੀਆਂ ਤਾਂ ਫਿਰ ਹਰ ਇੱਕ ਇੰਡੀਵਿਜੂਅਲ ਨੂੰ ਲੱਗੇਗਾ ਵੀ ਐਵੇਂ ਦੀ ਬਣਨਾ ਚਾਹੀਦਾ ਹੈਗਾ। ਇੱਥੇ ਕੀ ਕਿਹਾ ਜਾ ਰਿਹਾ, ਸੇਵਤ ਸੇਵ ਸੇਵ ਸਾਧ ਸੇਵੋ। ਹੁਣ ਸਾਧ ਸੇਵੋ, ਸਾਧਕ ਬਣ ਜਾਣਾ, ਸਾਧ ਬਿਰਤੀ ਵਾਲੇ ਪਾਸੇ ਜਾਣਾ, ਇਹੋ ਜਿਹਿਆਂ ਦੀ ਸੰਗਤ ਵਿੱਚ ਸੋਭਤ ਵਿੱਚ ਰਹਿਣਾ। ਅਤੇ ਫਿਰ ਮੈਂ ਬੇਨਤੀ ਕਰਾਂਗਾ, ਸਾਧ ਕਿਸੇ ਲਿਬਾਸ ਦਾ ਨਾਂ ਨਹੀਂ ਹੈਗਾ, ਸਾਧ ਇੱਕ ਜੀਵਨ ਦਾ ਕੈਲੀਬਰ ਆ ਜਿਹੜਾ ਬੰਦਾ ਅਚੀਵ ਕਰਦਾ, ਪ੍ਰਾਪਤ ਕਰਦਾ ਹੈਗਾ। ਮੈਂ ਤਾਂ ਇੱਥੇ ਯੂਨੀਵਰਸਿਟੀ ਦੇ ਵਿੱਚ ਕੁਝ ਪ੍ਰੋਫੈਸਰ ਦੇ ਨਾਲ ਮੇਰੀ ਸਾਂਝ ਆ, ਅਤੇ ਮੈਂ ਦੇਖਿਆ ਵੀ ਇਹਨਾਂ ਤੋਂ ਸਿਆਣੇ ਚੰਗੇ ਬੰਦੇ ਕੌਣ ਹੋਣਗੇ। ਇੱਕ ਪ੍ਰੋਫੈਸਰ, ਉਹਨੂੰ ਧੂੰਏ ਨੋਸ਼ੀ ਦੀ ਆਦਤ ਆ, ਮਤਲਬ ਟਬੈਕੋ ਯੂਜ਼ ਕਰਦਾ ਹੈਗਾ, ਐਂਡ ਉਹ ਇਸ ਰੂਪ ਦੇ ਵਿੱਚ ਤੋ ਸਾਨੂੰ ਪੜ੍ਹਾ ਰਿਹਾ ਸੋਸ਼ੀਓਲੋਜੀ। ਅਤੇ ਉਹਦੇ ਦੌਰਾਨ ਉਹ ਪਹਿਲਾਂ ਹੀ ਕਹਿੰਦਾ ਕਿ ਸੋਰੀ, ਮੈਂ ਤੁਹਾਡੇ ਤੋਂ ਮਤਲਬ ਆਈ ਰੀਲੀ ਐਕਚੁਲੀ ਪਲੀਜ਼ ਐਕਸੈਪਟ ਮਾਈ ਅਪੋਲੋਜੀ ਬਿਕੋਜ਼ ਮੈਂ ਉਹ ਧੂੰਆਂ ਲੈ ਕੇ ਆਇਆ ਅਤੇ ਮੇਰੇ ਮੂੰਹ 'ਚੋਂ ਸਮੈਲ ਆ ਗਈ ਅਤੇ ਸ਼ਾਇਦ ਕਲਾਸਰੂਮ ਵਿੱਚ ਵੀ ਹੋਏ ਥੋੜ੍ਹੀ। ਹਰ ਇੱਕ ਲੈਕਚਰ ਤੋਂ 10 ਮਿੰਟ ਪਹਿਲਾਂ ਆਲਮੋਸਟ ਰੋਣ ਦੀ ਹਾਲਤ 'ਤੇ ਚਲਾ ਜਾਂਦਾ, ਦੱਸਦਾ ਜੇ ਤੁਹਾਡੇ 'ਚੋਂ ਕਿਸੇ ਨੇ ਇਸ ਆਦਤ ਨੂੰ ਅਡੋਪਟ ਨਹੀਂ ਕੀਤਾ, ਇਸ ਪਾਸੇ ਨਹੀਂ ਗਿਆ ਅਜੇ ਤੱਕ, ਮੈਂ ਉਹਨੂੰ ਸਲਿਊਟ ਕਰਦਾ। ਜੇ ਕਿਤੇ ਤੁਹਾਡੇ ਆਲੇ ਦੁਆਲੇ ਕੋਈ ਸ਼ਖਸ ਇਸ ਪਾਸੇ ਜਾਣ ਵਾਲਾ ਹੈਗਾ ਆ, ਉਹਨੂੰ ਰੋਕੋ, ਮੇਰੀ ਮਿਸਾਲ ਦੇਖੋ। ਦੇਖੋ ਨਾ ਤੁਸੀਂ, ਮਤਲਬ ਬੰਦਾ ਇਸ ਲੈਵਲ 'ਤੇ ਉਹ ਦੱਸ ਰਿਹਾ, ਇਸ ਤਰੀਕੇ ਦੇ ਨਾਲ ਸੱਚ ਬੋਲ ਰਿਹਾ। ਇਹੋ ਜਿਹੀ ਚੀਜ਼ਾਂ, ਇਹੋ ਜਿਹਾ ਬੰਦਾ, ਹੁਣ ਬਿਨਾਂ ਸ਼ੱਕ ਆਪ ਕਿਸੇ ਮਾੜੀ ਆਦਤ ਵਿੱਚ ਵੀ ਟਰੈਪ ਹੋ ਗਿਆ ਹੈਗਾ, ਪਰ ਮੈਂ ਵੀ ਦੇਖਦਾ ਇਹੋ ਜਿਹਾ ਬੰਦਾ ਦੂਜਿਆਂ ਲਈ ਕਿੱਡਾ ਵੱਡਾ ਸੋਰਸ ਆ ਸਮਝਾਉਣ ਵਾਸਤੇ। ਸੋ ਇਹ ਚੀਜ਼ਾਂ ਨੇ ਜਿਹਦੀ ਇਹੋ ਜਿਹੀ ਬਿਰਤੀ ਹੈ, ਕਿਸੇ ਦਾ ਭਲਾ ਹੋਏ, ਕਿਸੇ ਦਾ ਸੁਧਾਰ ਹੋ ਸਕੇ, ਉਹਦੀ ਸੰਗਤ, ਉਹਦੇ ਆਲੇ ਦੁਆਲੇ, ਉਹਦੀ ਪ੍ਰੈਜੈਂਸ ਹੋਣੀ ਸਾਡੇ ਆਲੇ ਦੁਆਲੇ, ਇਹ ਚੰਗੀ ਹੈ ਸਾਡੇ ਵਾਸਤੇ। ਸੁਭਾਅ ਇਹੋ ਜਿਹਾ ਬਣਾ ਲੈਣਾ, ਆਪ ਸਾਧਕ ਬਣਨਾ ਹੈ, ਸਾਧੂਆਂ ਦਾ ਸੰਗ ਕਰਨਾ ਹੈ, ਉਹਨਾਂ ਦੇ ਨੇੜੇ ਰਹਿਣਾ ਹੈ ਜਿਹੜੇ ਜੀਵਨ ਦਾ ਸੁਧਾਰ ਕਰਨ ਵਿੱਚ ਮਦਦ ਕਰਨ, ਨਾ ਕਿ ਬਰਬਾਦ ਕਰਨ 'ਚ। ਉਹਦੀ ਬਾਤ ਕੀਤੀ ਸਾਹਿਬ ਨੇ, ਸੇਵਤ ਸੇਵ ਸੇਵ ਸਾਧ ਸੇਵੋ, ਸਦਾ ਕਰੋ ਕਿਰਤਾਏ, ਅਪੈ ਦਾਨ ਪਾਵੋ ਪੁਰਖ ਦਾਤੇ, ਮਿਲ ਸੰਗਤ ਹਰ ਗੁਣ ਗਾਏ। ਅਪੈ ਦਾਨ, ਡਰ ਵੀ ਮਨ ਦੇ ਵਿੱਚ ਇੱਕ ਲਗਾਤਾਰ ਬਣਿਆ ਹੋਇਆ, ਪਤਾ ਨਹੀਂ ਕੀ ਹੋਏਗਾ। ਇਸ ਡਰ ਕਰਕੇ ਫਿਰ ਬੰਦੇ ਜਿਹੜਾ ਹੈਗਾ, ਕਈ ਵਾਰੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਘਰਾਂ ਥਾਵਾਂ ਪਰਿਵਾਰਾਂ ਦੇ ਵਿੱਚ, ਅਸੀਂ ਬੱਚਿਆਂ ਨੂੰ ਕਈ ਵਾਰੀ ਅਸੀਂ ਬੜਾ ਤੰਗ ਵੀ ਕਰਦੇ ਹਾਂ, ਡਰੇ ਹੋਏ ਮਾਪੇ ਬੜਾ ਤੰਗ ਕਰਦੇ, ਨਹੀਂ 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 ਇਹਨੂੰ ਫਲਾਣੀ ਥਾਂ ਨਹੀਂ ਜਾਣ ਦੇਣਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਭਾਈ ਜੀਵਨ ਜੀਣ ਦੀ ਸਿੱਖਿਆ ਸਿਖਾਓ, ਬਾਕੀ ਮਾਲਕ 'ਤੇ ਭਰੋਸਾ ਰੱਖੋ। ਮੇਰੇ ਹੈਗੇ ਕੁਝ ਵਿਦਿਆਰਥੀ, ਇੱਕ ਬੱਚਾ ਹੈਗਾ ਇੰਗਲੈਂਡ ਤੋਂ, ਅਜੇ ਵੀ ਆਉਂਦਾ ਮੇਰੇ ਕੋਲ ਸਾਲ ਵਿੱਚ ਇੱਕ ਅੱਧੀ ਵਾਰੀ, ਅਤੇ ਉਹ ਹੁੰਦਾ ਹੈ ਕਿ ਜਦੋਂ ਅਰਾਊਂਡ 19 ਕਰੋਸ ਕਰ ਰਿਹਾ ਸੀ, ਗ੍ਰੇਡ 12 ਪ੍ਰੋਪਰਲੀ ਜਦੋਂ ਡਨ ਕੀਤਾ ਉਹਨੇ, ਅਤੇ ਯੂਨੀਵਰਸਿਟੀ ਜਾਣਾ ਸੀਗਾ, ਅਤੇ ਉਸ ਤੋਂ ਪਹਿਲਾਂ ਯੂਰਪ ਦੇ ਟੂਰ 'ਤੇ ਚਲਾ ਗਿਆ, ਅਤੇ ਚਲਾ ਗਿਆ ਸਾਰੇ ਗੋਰੇ ਬੱਚਿਆਂ ਦੇ ਨਾਲ। ਉਹ ਜਦੋਂ ਇਹ ਬਾਤ ਹੋਈ ਅਤੇ ਜਿਹੜੀ ਉਹਦੀ ਮੋਮ ਸੀਗੀ ਉਹ ਥੋੜ੍ਹੀ ਘਬਰਾਈ ਵੀ ਪਤਾ ਨਹੀਂ ਕੀ ਬਣੇਗਾ, ਵੀ ਬੱਚੇ ਕਿਹੋ ਕਿਹੋ ਜਿਹੇ ਪੁੱਠੇ ਸਿੱਧੇ ਕੰਮ ਕਰਦੇ ਸਾਰੇ ਉਸ ਰੂਪ ਦੇ ਵਿੱਚ। ਅਤੇ ਉਹ ਫਾਦਰ ਸਾਹਿਬ ਉਹਦੇ, ਉਹ ਸਾਈਕੋਲੋਜਿਸਟ ਨੇ ਬੜੇ ਵੱਡੇ, ਅਤੇ ਉਹ ਕਹਿੰਦੇ ਕੋਈ ਲੋੜ ਨਹੀਂ ਘਬਰਾਉਣ ਦੀ, ਹੁਣ ਤਾਂ ਟੈਸਟ ਆ, ਤੇਰਾ ਵੀ ਅਤੇ ਮੇਰਾ ਵੀ ਅਤੇ ਇਹਦਾ ਵੀ, ਲੈਟਸ ਸੀ ਕੀ ਹੁੰਦਾ। ਇਗਜ਼ਾਮ ਤੋਂ ਬਾਅਦ ਹੀ ਪਤਾ ਲੱਗਿਆ ਫੇਲ ਹੋ ਗਿਆ, ਅਤੇ ਸਮਝੋ ਵੀ ਦੁਬਾਰਾ ਫਿਰ ਪੜ੍ਹਾਉਣਾ ਪਏਗਾ, ਅਤੇ ਜੇ ਪਾਸ ਹੋ ਗਿਆ ਸਮਝੋ ਮਿਹਨਤ ਸਫਲੀ ਹੋ ਗਈ, ਗ੍ਰੈਜੂਏਸ਼ਨ ਹੋ ਗਈ ਸਕੂਲ ਤੋਂ, ਹੁਣ ਇਦੋਂ ਬਾਅਦ ਕੀ ਹੋ ਸਕਣਾ। ਉਹ ਇਸ ਰੂਪ ਵਿੱਚ ਬਾਤ ਹੋਈ, ਉਹ ਬੱਚੇ ਪੱਬਾਂ ਵਿੱਚ ਵੀ ਗਏ, ਸਾਰੇ ਥਾਵਾਂ 'ਤੇ ਗਏ, ਅਤੇ ਆਲਮੋਸਟ ਹਰ ਥਾਂ 'ਤੇ ਉਹ ਨਾਲ ਰਿਹਾ। ਅਤੇ ਉਹ ਜਦੋਂ ਮੈਂ ਉਹਨੂੰ ਪੁੱਛਿਆ ਬਾਅਦ ਦੇ ਵਿੱਚ, ਮੈਂ ਕਿਹਾ ਵੀ ਹਾਊ ਵਾਜ਼ ਯੂਰ ਐਕਸਪੀਰੀਅੰਸ, ਕਹਿੰਦਾ ਐਕਸਪੀਰੀਅੰਸ ਕਾਹਦਾ ਸੀਗਾ, ਕਹਿੰਦਾ ਬੁਰਾ ਹਾਲ ਸੀਗਾ ਨਾ ਸਾਰਿਆਂ ਦਾ, ਕਹਿੰਦਾ ਜਿੱਥੇ ਕਿਤੇ ਮੈਂ ਹੀ ਬਚਾ ਕੇ ਲਿਆਇਆ ਇਹਨਾਂ ਨੂੰ, ਜੇ ਕਿਤੇ ਮੈਂ ਨਾਲ ਨਾ ਹੁੰਦਾ ਤਾਂ ਇਹ ਤਾਂ ਜ਼ਰੂਰ ਕਿਸੇ ਨਾ ਕਿਸੇ ਚਾਰਜ ਲੱਗਾ ਹੋਣਾ ਸੀਗਾ ਕੋਈ ਨਾ ਕੋਈ ਉਸ ਰੂਪ ਵਿੱਚ। ਕਹਿੰਦਾ ਦੇ ਆਰ ਰੀਅਲੀ ਥੈਂਕਫੁਲ ਫੋਰ ਮੀ ਫੋਰ ਲਾਈਫ ਟਾਈਮ, ਬਿਕੋਜ਼ ਮੈਂ ਫੋਟੋਆਂ ਖਿੱਚੀਆਂ, ਮੈਂ ਸਾਰਾ ਕੁਝ ਮੈਂ ਉਹਨਾਂ ਨੂੰ ਫਿਰ ਵਿਖਾਇਆ ਬਾਅਦ ਦੇ ਵਿੱਚ ਸਾਰੇ ਦਾ ਸਾਰਾ। ਮਤਲਬ ਉਹ ਬੱਚਾ ਇੰਝ ਕਹਿ ਲਓ ਕਿ ਕੋਲੇ ਦੀ ਖਾਣ ਵਿੱਚੋਂ ਵੀ ਹੀਰੇ ਦੀ ਤਰ੍ਹਾਂ ਨਿਕਲ ਕੇ ਆ ਰਿਹਾ ਹੈਗਾ। ਸਿੱਖਿਆ ਹੈ ਜੀ ਸਾਹਿਬ ਜਿਹੜਾ ਜ਼ਿਕਰ ਕਰਦੇ ਅਪਹਿ ਦਾਨ ਇੱਕ ਲੈਵਲ 'ਤੇ, ਅਤੇ ਬੱਚੇ ਨੂੰ ਵੀ ਕਿਹਾ ਜਾਏ ਕੁਛ ਨਹੀਂ ਹੁੰਦਾ। ਮੈਂ ਮਤਲਬ ਇਸ ਮਾਹੌਲ 'ਚ ਅਸੀਂ ਰਹਿ ਰਹੇ ਹਾਂ ਨਾ, ਪੀਅਰ ਪ੍ਰੈਸ਼ਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਐਸੀਆਂ। ਮੈਂ ਸ਼ੁਰੂ 'ਚ ਇੱਥੇ ਜਾਰਜ ਬ੍ਰਾਊਨ ਕਾਲਜ ਪੜ੍ਹਨ ਜਾਂਦਾ ਸੀਗਾ ਜਦੋਂ ਮੈਂ ਆਈ ਹਾਂ ਇੱਥੇ ਉਸ ਵਕਤ,
ਅਤੇ ਡੂਪੌਂਟ ਸਟੇਸ਼ਨ ਹੈਗਾ ਸਬਵੇ ਦਾ, ਉੱਥੋਂ ਨਿਕਲ ਕੇ ਅਤੇ ਜਿਹੜਾ ਹੈਗਾ ਕੈਸਲੋਮਾ ਕੈਂਪਸ ਆ ਉਹਦੇ 'ਚ ਪੜ੍ਹਦਾ ਸੀਗਾ। ਅਤੇ ਉਹ ਮੈਂ ਜਾਣਾ ਜਦੋਂ ਜਿਹੜਾ ਸਾਈਡ ਵਾਕ, ਜਦੋਂ ਦੋ ਹੀ ਸਾਈਡ ਵਾਕ ਨੇ ਦੋਵਾਂ ਪਾਸੇ, ਅਤੇ ਆਪ ਹੁਣ ਤਾਂ ਪਤਾ ਨਹੀਂ ਕਿੰਨਾ ਕੁ ਹਾਲਾਤ ਬਦਲ ਗਏ ਹੋਣਗੇ, ਵੀ ਹੁਣ ਤਾਂ ਮੈਰੂਆਨਾ ਵੀ ਆ ਗਿਆ, ਸਾਰਾ ਕੁਛ ਆ ਗਿਆ, ਪਰ ਮੈਂ ਲਿਟਰਲੀ ਬਿਆਨ ਕਰਦਾ ਹਾਂ, ਕਾਲਜ ਲੱਗਣ ਦੇ ਟਾਈਮ ਦੇ ਵਿੱਚ ਦੋਵੇਂ ਸਾਈਡ ਵਾਕ ਫੁੱਲ ਹੁੰਦੇ ਸੀਗੇ ਅਤੇ ਉੱਪਰ ਸਵਾਏ ਧੂੰਏ ਤੋਂ ਕੁਝ ਨਹੀਂ ਸੀ ਹੁੰਦਾ, ਟੋਟਲ ਧੂੰਆਂ ਹੀ ਧੂੰਆਂ, ਨਥਿੰਗ ਐਲਸ, ਲਿਟਰਲੀ ਆਈ ਹੈਡ ਐਕਸਪੀਰੀਅੰਸ ਦੈਟ ਟਾਈਮ। ਅਤੇ ਮੈਂ ਆ ਕੇ ਘਰਦਿਆਂ ਨੂੰ ਇਹ ਬਾਤ ਕਹੀ, ਮੈਂ ਕਿਹਾ ਵੀ ਜੇ ਕੱਲ੍ਹ ਨੂੰ ਜੇ ਕਿਤੇ ਮੇਰਾ ਟੈਸਟ ਹੋਏ ਨਾ ਅਤੇ ਮੇਰਾ ਕਿਤੇ ਜਿਹੜਾ ਹੈਗਾ ਸਮੋਕ ਪੋਜ਼ਿਟਿਵ ਆ ਜਾਵੇ ਤਾਂ ਘਬਰਾਉਣ ਦੀ ਲੋੜ ਨਹੀਂ ਹੈ ਕੋਈ ਵੀ, ਕਿਉਂਕਿ ਮੈਂ ਕਿੰਨਾ ਕੁ ਡੱਕ ਲਾਂਗਾ ਆਪਣੇ ਮੂੰਹ ਨੂੰ ਰੁਮਾਲ ਰੱਖ ਕੇ ਦੂਜੇ ਰੂਪ ਦੇ ਵਿੱਚ। ਆਲਮੋਸਟ ਜਿਹੜੀ ਉਹ 5-7 ਮਿੰਟ ਦੀ ਵਾਕ ਹੁੰਦੀ ਹੈ ਜਿਹੜੀ ਦੋ ਵਾਰੀ ਮੈਂ ਕਰਦਾ ਹਾਂ, ਉਹ ਦੋਵੇਂ ਵਾਰੀ ਵਾਕ ਦੇ ਵਿੱਚ ਸਵਾਏ ਧੂੰਏ ਤੋਂ ਕੁਝ ਵੀ ਨਹੀਂ ਅੰਦਰ ਜਾਂਦਾ। ਹੁਣ ਆਪ ਅਹਿਸਾਸ ਕਰੋ ਇਹੋ ਜਿਹੇ ਮਾਹੌਲ ਦੇ ਵਿੱਚ ਬੱਚਿਆਂ ਦੀ ਕੀ ਹਾਲਤ ਬਣੇਗੀ। ਫਿਰ ਉਹਨੂੰ ਇੰਪਾਵਰਮੈਂਟ ਦੇਣੀ, ਅਤੇ ਸੀਗੇ ਬੱਚੇ ਬੱਚੀਆਂ ਇਹੋ ਜਿਹੇ ਸਾਡੇ ਵੀ ਹੋਰ ਕਮਿਊਨਿਟੀਜ਼ ਦੇ ਵਿੱਚੋਂ ਵੀ। ਇੱਕ ਉੱਥੇ ਕੁੜੀ ਸੀਗੀ ਇਰਾਨੀਅਨ ਸਾਡੀ ਕਲਾਸ ਦੇ ਵਿੱਚ, ਐਂਡ ਸ਼ੀ ਵਾਜ਼ ਸੋ ਓਨੈਸਟ। ਅਤੇ ਮੋਸਟਲੀ ਜਦੋਂ ਮਾੜੀ ਜਿਹੀ ਬ੍ਰੇਕ ਹੋਣੀ ਸਾਰਿਆਂ ਨੇ, ਕਿਸੇ ਨੇ ਕੌਫੀ ਲਈ ਭੱਜਣਾ, ਅਤੇ ਇੱਕ ਵੱਡਾ ਹਿੱਸਾ ਸਮੋਕ ਲਈ ਭੱਜਦਾ ਸੀਗਾ ਉਸ ਰੂਪ ਦੇ 'ਚ। ਅਤੇ ਉਹ ਜ਼ਿਆਦਾਤਰ ਕਲਾਸ ਵਿੱਚ ਮੈਂ ਅਤੇ ਦੋਨੋਂ ਰਹਿ ਜਾਂਦੇ ਸੀ ਇਕੱਠੇ ਬੈਠੇ ਹੋਏ, ਅਤੇ ਉਹ ਮੇਰੇ ਵੱਲ ਦੇਖਦੇ, ਉਹਨੇ ਗੱਲਾਂ ਕਰਨੀਆਂ, ਤਾਂ ਉਹਨੇ ਫਿਰ ਦੱਸਣਾ ਕਿ ਯੂ ਨੋ ਆਈ ਥਿੰਕ ਯੂ ਆਲਸੋ ਡੋਂਟ ਹੈਵ ਐਕਚੁਲੀ ਦਿਸ ਕਾਇੰਡ ਆਫ ਹੈਬਿਟ। ਮੈਂ ਕਿਹਾ ਦਿਸ ਇਜ਼ ਦਾ ਐਕਚੁਲੀ ਲਾਸਟ ਥਿੰਗ ਵਿਚ ਆਈ ਮਾਈਟ ਡੂ ਇਨ ਮਾਈ ਪਿਛਲੀ ਐਨੀ ਟਾਈਮ ਆਫ ਮਾਈ ਲਾਈਫ, ਆਈ ਡੋਂਟ ਵਾਂਟ ਟੂ ਇਵਨ ਆਈ ਥਿੰਕ ਅਬਾਊਟ ਇਟ, ਵਟ ਡੂ ਯੂ ਥਿੰਕ। ਉਹ ਇਹੋ ਜਿਹੀਆਂ ਗੱਲਾਂ ਹੋਈਆਂ। ਫਿਰ ਉਹ ਕਹਿੰਦੀ ਅਸਲ 'ਚ ਤਾਂ ਮੈਂ ਬੈਠੀ ਤਾਂ ਅੰਦਰ ਹਾਂ ਪਰ ਮਨ ਮੇਰਾ ਬਾਹਰ ਹੀ ਹੈ, ਪਤਾ ਨਹੀਂ ਮੈਂ ਕਿੱਦਣ ਪਹੁੰਚ ਜਾਣਾ ਉੱਥੇ। ਉਹ ਦੱਸ ਰਹੀ ਹੈ, ਉਹ ਕਹਿੰਦੀ ਕਿ ਸਾਰੇ ਜਾ ਰਹੇ ਆ ਨਾ ਇਸ ਰੂਪ ਦੇ 'ਚ। ਉਹ 2-4 ਗੱਲਾਂ ਬਾਤਾਂ ਹੋਈਆਂ ਇਸ ਰੂਪ ਦੇ ਵਿੱਚ, ਉਸ ਤੋਂ ਬਾਅਦ ਕੁਝ ਹੋਰ। ਅਤੇ ਉਹ ਕਰਦਿਆਂ ਕਰਦਿਆਂ ਇੱਕ ਇਹੋ ਜਿਹਾ ਮਾਹੌਲ ਬਣਿਆ ਕਿ ਸ਼ੀ ਗੋਟ ਟੋਟਲੀ ਐਕਚੁਲੀ ਫਿਰ ਡਿਫਰੈਂਟ ਕਾਇੰਡ ਆਫ ਮਾਇੰਡ ਸੈੱਟ। ਜਦੋਂ ਮੇਰੇ ਖਿਆਲ ਦੇ ਵਿੱਚ ਕੋਈ 7-8 ਮਹੀਨੇ ਲਗਾਤਾਰ ਸਾਡਾ ਕੋਰਸ ਚੱਲਿਆ, ਅਤੇ ਲਾਸਟ ਜਿਹੜਾ ਇਸ ਵੀਕਸ ਦੇ ਵਿੱਚ ਮੈਂ ਉਹਨੂੰ ਪੁੱਛਿਆ, ਉਹ ਕਹਿੰਦੀ ਆਮ ਵੈਰੀ ਥੈਂਕਫੁਲ ਟੂ ਯੂ, ਯੂ ਨੋ ਬਿਫੋਰ ਆਈ ਵਾਜ਼ ਸੋ ਸਕੇਡ, ਆਈ ਵਾਜ਼ ਥਿੰਕਿੰਗ ਲੇਟਰ ਔਰ ਸੂਨਰ ਆਈ ਗੋਨਾ ਟ੍ਰੈਪ ਇਨ ਦਾ ਸੇਮ ਹੈਬਿਟ, ਬਟ ਨਾਓ ਆਈ ਹੈਵ ਟੋਟਲੀ ਡਿਫਰੈਂਟ ਅੰਡਰਸਟੈਂਡਿੰਗ। ਆਈ ਕੈਨ ਐਕਚੁਲੀ ਕਨਵਿੰਸ ਅਦਰ ਪੀਪਲ ਡੋਂਟ ਡੂ ਇਟ ਬਿਕੋਜ਼ ਆਈ ਹੈਵ ਟੋਟਲ ਐਕਚੁਲੀ ਜਿਹੜਾ ਹੈਗਾ ਇਹ ਲੈਵਲ ਆ ਅਪ ਹੈ ਦਾਨ। ਗੁਰੂ ਸਾਹਿਬ ਨੇ ਗਿਆਨ ਇਸੇ ਕਰਕੇ ਦਿੱਤਾ ਸੀਗਾ, ਸਮਝ ਇਸੇ ਕਰਕੇ ਦਿੱਤੀ ਸੀ। ਜਦੋਂ ਬੰਦੇ ਕੋਲ ਐਜੂਕੇਸ਼ਨ ਆ ਜਾਵੇ, ਸਮਝ ਆ ਜਾਵੇ, ਮੈਂ ਫਿਰ ਬੇਨਤੀ ਕਰਾਂਗਾ ਬੱਚਿਆਂ ਨੂੰ, ਮੈਂ ਕਹਿੰਦਾ ਬੜਾ ਸਿੰਪਲ ਲੈਵਲ 'ਤੇ, ਤੁਹਾਨੂੰ ਕੋਈ ਵੀ ਆਦਤ ਆ ਨਾ, ਦੋ ਹੀ ਚੀਜ਼ਾਂ ਚਲਾ ਰਹੀਆਂ ਨੇ ਸਾਡੇ ਸਾਰੇ ਕਲਬੂਤ ਨੂੰ, ਇੱਕ ਤਾਂ ਗਲੇ ਦੇ ਸਾਡੇ ਇੱਥੇ ਗਲੈਨ ਨੇ ਕੁਛ ਇਹ, ਦੂਸਰੇ ਕੁਝ ਬ੍ਰੇਨ ਦੇ ਕੈਮੀਕਲ ਨੇ, ਨਥਿੰਗ ਐਲਸ। ਥੋੜ੍ਹੇ ਜਿਹੇ ਕੈਮੀਕਲ ਨੇ ਬ੍ਰੇਨ ਦੇ ਅਤੇ ਥੋੜ੍ਹੇ ਜਿਹੇ ਗਲੈਨ ਨੇ ਇੱਥੇ, ਇਹਨਾਂ ਦੇ ਸਦਕਾ ਸਾਡੇ ਕੁਝ ਹਾਰਮੋਨਸ ਸਾਡੇ ਉੱਤੇ ਜ਼ੋਰ ਪਾਉਂਦੇ ਨੇ, ਅਸੀਂ ਕੋਈ ਐਕਟ ਕਰਦੇ ਹਾਂ ਸਰਟਨ ਵੇ ਦੇ ਨਾਲ। ਤੂੰ ਸੋਚਦਾ ਕਿ ਤੂੰ ਇੰਨਾ ਵੀਕ ਆ ਕਿ ਤੇਰੇ ਇਹ ਜਿਹੜੇ ਕੈਮੀਕਲਸ 2-4 ਰਿਲੀਜ਼ ਹੁੰਦੇ ਨੇ ਇਹਨਾਂ ਦੇ ਸਦਕਾ ਤੂੰ ਆਪਣੀ ਸੋਸ਼ਲ ਸਟੇਟਸ ਖਰਾਬ ਕਰੇਗਾ, ਫਾਈਨੈਂਸ਼ੀਅਲ ਸਿਚੁਏਸ਼ਨ ਖਰਾਬ ਕਰੇਗਾ, ਆਪਣੀ ਸਪਿਰਿਚੁਅਲ ਜਿਹੜੀ ਹੈਗੀ ਹੈ ਸਾਰੇ ਦੀ ਸਾਰੀ ਉਹ ਜਿਹੜੀ ਤੇਰੀ ਕੈਲੀਬਰ ਆ ਉਹਨੂੰ ਬਰਬਾਦ ਕਰੇਗਾ। ਡੂ ਯੂ ਥਿੰਕ ਵੀ ਇਹ ਸਾਰਾ ਕੁਝ ਇਹ ਠੀਕ ਆ ਸਿਰਫ ਇੰਨੇ ਕੁ ਕੈਮੀਕਲ ਨੂੰ ਜਿਹੜਾ ਹੈਗਾ ਸਰੀਰ ਵਿੱਚ ਰਿਲੀਜ਼ ਕਰਨ ਵਾਸਤੇ? ਬੰਦੇ ਨੂੰ ਅਹਿਸਾਸ ਹੁੰਦਾ ਗੱਲ ਤਾਂ ਠੀਕ ਆ, ਇਹ ਅਪਹਿਦਾਨ ਇੱਕ ਲੈਵਲ 'ਤੇ ਬੰਦਾ ਨਿਡਾਰ ਹੋ ਜਾਂਦਾ, ਬੰਦਾ ਕਹਿੰਦਾ ਹੂ ਕੇਅਰ, ਜੋ ਮਰਜ਼ੀ ਹੋ ਜਾਵੇ ਆ ਰਾਹ 'ਤੇ ਨਹੀਂ ਜਾਣਾ। ਸਾਹਿਬ ਕਹਿੰਦੇ ਅਪਹਿਦਾਨ ਪਾਵੋ ਪੁਰਖ ਦਾਤੇ ਮਿਲ ਸੰਗਤ ਹਰ ਗੁਣ ਗਾਏ, ਪਰ ਹੋਏਗਾ ਉਦੋਂ ਜਦੋਂ ਮਿਲ ਸੰਗਤ ਇਹੋ ਜਿਹੇ ਆਲੇ ਦੁਆਲੇ 'ਚ ਕਿਤੇ ਆ ਜਾਵਾਂਗੇ, ਇਹੋ ਜਿਹੀ ਬੈਠਕ ਬੈਠਾਂਗੇ, ਇਹੋ ਜਿਹੀ ਸੋਹਬਤ ਮਾਣਾਂਗੇ,